ਬਚਪਨ ਦੀ ਯਾਦ ਆ ਗਈ। ਇਹਨੂੰ ਨਾ ਰਾਜਾ ਕਹਿੰਦੇ ਹੁੰਦੇ ਸੀ ਅਤੇ ਇਹਦੇ ਕੋਲੋਂ ਜੋ ਵੀ ਵਿਸ਼ ਮੰਗਣੀ ਅਤੇ ਜੇਕਰ ਇਹ ਤੁਹਾਡੇ ਹੱਥ 'ਤੇ ਬਾਂਹ 'ਤੇ ਕਿਤੇ ਵੀ ਚਲਾ ਗਿਆ ਅਤੇ ਜੇ ਇਹ ਜਾਂਦਾ ਜਾਂਦਾ ਉੱਡ ਗਿਆ ਤਾਂ ਮਨ ਨੂੰ ਇੱਕ ਪੋਜ਼ੀਟਿਵਿਟੀ ਮਿਲਦੀ ਸੀ ਕਿ ਜੇ ਇਹ ਉੱਡ ਗਿਆ ਤਾਂ ਸਾਡੀ ਹਰ ਇੱਕ ਵਿਸ਼ ਪੂਰੀ ਹੋ ਜਾਏਗੀ। ਕਾਸ਼ ਉਹ ਬਚਪਨ, ਉਹ ਖੇਡਾਂ, ਉਹ ਚੀਜ਼ਾਂ ਅੱਜ ਵੀ ਮੁੜ ਆਉਣ। ਕਿਹਨੂੰ ਕਿਹਨੂੰ ਯਾਦ ਹੈ।